वाहिगुरु जी का खालसा, वाहिगुरु जी की फतेह। अमरीका दे विच स्पैक्ट्रम केबल ते आरसीएन केबल नैटवर्क राही, कैनेडा दे विच बैल केबल नैटवर्क राही, वर्ल्ड वाइड ग्लोबल सीपीएन, जादू टीवी, रोकू टीवी, शावा, फेसबुक या फिर टीवी 84 दी ऑनलाइन स्ट्रीमिंग ते साडे नाल जुड़े हुए सारे दर्शकों का मैं अमरवीर सिंह अज दे प्रोग्राम विच तहे दिलों स्वागत करदा। व्यूअर्स, पिछले काफ़ी दिनों तो जिहड़ा ज्ञान गोदड़ी का गुरद्वारा, ज्ञान गोदड़ी जो इतिहासक गुरद्वारा साहब गुरु नानक पातशाह दे नाल संबंधित है, वह खबरां दे विच्चों गायब ही जिहड़ा हैगा वह दिख रहा है। एक पासे कमेटी भी बनी सीगी, श्रोमणी गुरद्वारा प्रबंधक कमेटी ने भी इहदे ते पहलकदमी करदिआं कार्रवाई करन दी जिहड़ी है वह पेशकदमी कीती सी, पर उहदे ते अपडेट की हैगी है ये सारे इशू दे उपर, इस बारे अज असीं गलबात करांगे। इहदे नाल नाल ही जिहड़ियां होर इशूज़ भारत दे विच उठ रहे ने, खास तौर पर हिंदुतवा के हवाले नाल, जिवें हिंदुतवा का राइज हो रहा है, वक्खो वक्खरियां जिहड़ियां उत्थों खबर आ रही ने वह घट गिणतियां नूं किवें प्रभावित कर रही ने, ते खास तौर पर जिहड़ी सिख कौम हैगी है वह इन्हां गतिविधियां तो किस हिसाब नाल उन्हां नाल डील कर रही है या असीं कित्थे स्टैंड करदे आ, यह सारे इशू के उपर अज की जिहड़ी विचार चर्चा हैगी है उहदे लई साडे नाल दिल्ली तो पत्रकार गुरचरण सिंह बब्बर फोन लाइन ते जुड़ चुके ने। आओ उन्हां नाल मिल के अज दी विचार चर्चा की शुरुआत करते हैं। हाँ जी बब्बर साहब, तुहाडा स्वागत है जी। वाहिगुरु जी का खालसा, वाहिगुरु जी की फतेह। वाहिगुरु जी का खालसा, वाहिगुरु जी की फतेह जी। बब्बर साहब, सारे तो पहला तो मैं गुरद्वारा ज्ञान गोदड़ी बारे तुहाडे कोलों अपडेट लेनी चाहूंगा। तुहाडा डायरैक्ट तुसीं पहला तो डेलीगेशन लैके भी उत्थे जांदे रहे हो ते प्रशासन नाल भी जिहड़ा तुहाडा लिंक हैगा, सो जदों पिछले कुछ महीने पहला जदों गुरद्वारा ज्ञान गोदड़ी का इशू सामने आया सी ते उदों दिल्ली सिख गुरद्वारा मैनेजमेंट कमेटी ने भी, एसटीपीसी ने भी ते बाकी जिहड़ियां जथेबंदियां हैगियां ने सारिआं ने इकमुट हो के इहदे ते कहा सी कि असीं कम करांगे ते गुरद्वारा उत्थे बनावांगे। उदों भी असीं इस टॉपिक नूं डिस्कस कीता सी, पर उहदे ते अपडेट की हैगी है कि एसटीपीसी वल्लों या दिल्ली सिख गुरद्वारा मैनेजमेंट कमेटी वल्लों इहदे ते कोई पेशकदमी कीती गई है, सरकार दे नाल कोई गलबात कीती गई है, राष्ट्रपति दे नाल, भारतीयां नाल या यूपी सरकार दे नाल की अपडेट हैगी है इस बारे? अमरवीर जी, गल इदां है कि दिल्ली सिख गुरद्वारा प्रबंधक कमेटी, श्रोमणी गुरद्वारा प्रबंधक कमेटी ने और श्री अकाल तख्त साहब सिंह साहब ज्ञानी गुरबचन सिंह जी ने इन्होंने एक कॉल दी सी सिख कौम नूं कि असी जपजी साहब का पाठ करना, और इन्होंने जपजी साहब के पाठ तो बाद किसी भी तरह का कोई प्रोग्राम कौम नूं नहीं दिता। जपजी साहब के पाठ तो बाद एक दो मीटिंग इन्हां दियां आपस विच होईयां ने जी, पर मीटिंग तो बाद कोई इस तरह का वड्डा प्रोग्राम कौम दे सामने लैके नहीं आए। इन्हां दियां जिहड़ियां प्रेस कॉन्फ्रेंस सीगियां, जिहड़े इन्हां दे स्टेटमेंट आउंदे रहे ने, वह बड़े विचारगी वाले सीगे, बड़े घबराए हुए सीगे। सिख लीडर जिहड़े ने प्रेस कॉन्फ्रेंस दे विच जुमले इदां दे बोल रहे ने कि देखो जी असी लड़ना नहीं है, असी बड़े प्यार ते मोहब्बत नाल सरकार नाल गल करांगे जी, असी कानून दे दायरे विच रहांगे, असी शांति बनाए रखनी है, इदां दियां स्टेटमेंट जिहड़ियां ने ओ इन्हां दी बोली तो, इन्हां दी बोलचाल तो इदां जापदा जिदां बड़े बेचारे हो गए ने, और इन्होंने कोई हुण तक कोई भी प्रोग्राम कौम दे सामने नहीं लैके आ सके, जबकि इन्हां नूं चाहिदा सीगा कि 34 साल बाद 33 साल बाद यह जागे ने जी। बाबा जी का गुरुद्वारा मलिया मेट हो गया, दुकाना बाजार बन गए, 34 साल नहीं बोले ना, दिल्ली सिख गुरुद्वारा प्रबंधक कमेटी ने आवाज बुलंद की थी, ना श्रोमणी गुरुद्वारा प्रबंधक कमेटी ने आवाज बुलंद की थी, ना अकाली दला ने
आवाज बुलंद की, ना जुझारू जथेबंदियां ने आवाज बुलंद की, ना संत समाज ने अगे आके इसका विरोध किया। डेरिया वाले बाबे सारे सारे हुण तक चुप रहे। जे तुसी 34 साल बाद जागे हो ते कोई गल ते करो, कुछ सरकार नु कोई तुसी अपना वजूद ते दिखाओ, तुसी दसो ते सही असी सिख होने हां। पर बड़ी अजीब जी गल जापदी है अमरवीर जी, साडी कौम वालों एक भी वड्डा डेडिकेशन ना प्राइम मिनिस्टर नु मिलन गया हुण तक, ना होम मिनिस्टर नु मिलन गया हुण तक जी, ना राष्ट्रपति नु मिलन गया हुण तक, ना उन्होंने कोई प्रोटेस्ट किया, ना उन्होंने सड़क ते आके कोई विरोध किया, ना उन्होंने सरकार नु कोई चेतावनी दिती है कि साडे बाबा जी का गुरुद्वारा तुसी जे नहीं दिता ते असी एजिटेशन करांगे, असी अंदोलन करांगे, असी साडा गुरुद्वारा साडे हवाले करो। इदां दी कोई भी गल सामने नहीं आउंदी, ना आई है। इदा ज्यादा इन्हों की बॉडी लैंग्वेज भी कोई बड़ी चंगी नहीं, बड़े बेचारे जिदा मोदी तो डरे हुए बैठे, घबराए हुए बैठे जी। जी हालात जी बब्बर साहब, जिवें तुसीं हालात बयान करदे हो ते इहदे विच तां मतलब कौम दा फिर की ओह हैगा वी असीं की कर की सकदे आ एज एन इंडिविजुअल जो बैठे आ, साडे दर्शक जो इस समय साडे नाल जुड़े हुए ने, असीं की कर सकदे आ कि असीं गुरद्वारा साहब जो ज्ञान गोदड़ी दा हैगा कि असीं अकाल तख्त नूं SGPC नूं या दिल्ली सिख गुरुद्वारा मैनेजमेंट कमेटी नूं इन्हां नूं अप्रोच कर सकदे आ, या कोई होर तरीका हैगा वी असीं जिहड़ा साडा पहली पातशाही दे नाल संबंधित इतिहासक गुरद्वारा साहब ज्ञान गोदड़ी है ओनू असीं वापस मुड़ तों एस्टैबलिश कर सकीए। जी अमरवीर जी, तुसी बिल्कुल ठीक किया कि असी इंडिविजुअल जेडे इंडिविजुअल असी श्रद्धालु सिख हां, गुरु घर नाल जुड़े हां, समुची कौम दुनिया भर च बैठी जुड़ी है गुरु घर नाल, बाबा जी दे पवित्र स्थान नाल। इन्हां नूं चाहिदा दुनिया भर दे सिखां नूं, मैं तुहाडे मंच तों TV 84 तों यह रिक्वेस्ट करांगा, जेडे भी लोग इस प्रोग्राम नूं सुन रहे ने, उन्हां नूं चाहिदा है कि सारयां नूं मिल के श्रोमणी गुरुद्वारा प्रबंधक कमेटी दे उत्ते ओह मेला भेजन, उन्हां नूं फोन करन, दिल्ली गुरुद्वारा कमेटी नूं मेला भेजन, उन्हां नूं फोन करन, उन्हां ते प्रेशर बनान, उन्हां दा उन्हां नूं इह कहन कि भाई इह तुहानूं करना होएगा। जे इह लोग विदेशां च जाके बहुत बहुत वड्डियां गल्लां करदे ने, इन्हां दे उत्ते प्रेशर बनाना चाहिदा है, भाई तुसी कर की रहे हो, जितने डेरिया वाले बाबे संत समाज महापुरुष जेड़े आउंदे है विदेशां विच, इन्हां दे उत्ते भी प्रेशर बनान कि भाई तुसी कर की रहे हो। बाबा जी दा गुरुद्वारा मलिया मेट हो गया, लोगां ने खो लिया सिख कौम तो, श्री गुरु नानक देव महाराज दा इतिहासिक गुरुद्वारा खो लिया, कोई छोटी मोटी गल नहीं है, कोई छोटा मोटा मसला नहीं है जी, बहुत वड्डा मामला है। पर बहुत वड्डा मामला, बहुत वड्डा मामला बहुत छोटा करके रख दिता है। तुसी दसो इसे कौम दे विच बाबियां दी कोई कमी है, डेरियां दी कोई कमी है, संत समाज दी कोई कमी है, जुझारू जथेबंदियां दी कोई कमी है, श्रोमणी अकाली दल कितने बने हुए ने इन्हां दी कोई कमी है, श्रोमणी गुरुद्वारा प्रबंधक कमेटी, दिल्ली गुरुद्वारा कमेटी, इन्हां नूं इन्हां ते प्रेशर बनान। दुनिया भर दे सिखां नूं चाहिदा है ओह बाहर रह के भी इन्हां ते प्रेशर बनान, इन्हां दा विरोध करन, और इन्हां नूं इह दबाव इतना बना दें कि इन्हां नूं मजबूर होके बाबा जी दे गुरुद्वारा साहिब वास्ते प्रधानमंत्री दे घर दा चाहे घेराव करना पवे, चाहे राष्ट्रपति भवन दा घेराव करना पवे, चाहे होम मिनिस्टर दा घेराव करना पवे, चाहे एजिटेशन चलानी पे, संसार भर दे लोकां नूं दस्सन कि असी गुरुद्वारा साहिब बारे असी चुप नहीं रहांगे, असी चुप करके बैठांगे नहीं। पर इदां जापदा है अमरवीर जी कि सिख लीडरशिप चुप चाप घरां च बैठी हुई है, कोई इन्हां नूं कौम दे मसले नहीं सामने दिखदे,
ਕੋਈ ਇਹਨਾਂ ਨੂੰ ਸਿੱਖ ਕੌਮ ਦੇ ਨਾਲ ਜਿਹੜੀਆਂ ਜਾਤੀਆਂ ਹੋਈਆਂ ਨੇ, ਬੇਇਨਸਾਫੀਆਂ ਹੋਈਆਂ ਨੇ, ਉਹਨਾਂ ਦੇ ਮਾਮਲੇ ਨਹੀਂ ਦਿਖਦੇ ਜੀ? ਤੇ ਤੁਸੀਂ ਹੈਰਾਨ ਹੋਵੋਗੇ ਇਸ ਮਾਮਲੇ ਤੇ ਹੁਣ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਤੱਕ ਇੱਕ ਸਟੇਟਮੈਂਟ ਨਹੀਂ ਜਾਰੀ ਕੀਤਾ, ਨਾ ਉਹ ਪ੍ਰਾਈਮ ਮਿਨਿਸਟਰ ਨੂੰ ਮਿਲੇ ਨੇ, ਨਾ ਉਹ ਰਾਸ਼ਟਰਪਤੀ ਨੂੰ ਮਿਲੇ ਨੇ। ਤੁਸੀਂ ਦੱਸੋ ਕਿ ਤੁਸੀਂ ਕੌਮ ਦੇ ਹੀਰੋ ਬਣੇ ਹੈਗੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਪੰਥ ਰਤਨ ਹਾਂ ਜੀ। ਭਾਈ ਪੰਥ ਰਤਨ ਤੇ ਤੁਸੀਂ ਹੈਗੇ ਹੋ ਭਰਾਵਾ, ਪਰ ਤੁਸੀਂ ਬਾਬਾ ਜੀ ਦੇ ਇਤਿਹਾਸਕ ਸਥਾਨ ਦੇ ਬਾਰੇ ਚੁੱਪੋ, ਤੁਹਾਡਾ ਬਾਬਾ ਜੀ ਦਾ ਗੁਰਦੁਆਰਾ ਜਿਨ੍ਹਾਂ ਨੇ ਖੋ ਲਿਆ ਉਹਨਾਂ ਬਾਰੇ ਚੁੱਪੋ। ਤੁਸੀਂ ਸਟੇਟਮੈਂਟ ਵੀ ਨਹੀਂ ਦਿੰਦੇ, ਤੁਸੀਂ ਬਿਆਨ ਵੀ ਜਾਰੀ ਨਹੀਂ ਕਰਦੇ, ਤੁਸੀਂ ਸਿਰਫ ਇੰਨਾ ਹੀ ਕਹਿੰਦੇ ਹੋ ਕਿ ਇਹ ਮਾਮਲਾ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਟੇਕ ਅਪ ਕਰ ਰੱਖਿਆ ਜੀ, ਜਾਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਨੇ ਟੇਕ ਅਪ ਕਰ ਰੱਖਿਆ। ਜਦ ਤੁਸੀਂ ਆਪਣਾ ਪੱਲਾ ਛੁਡਾਉਣ ਵਾਸਤੇ ਤੁਸੀਂ ਇਹਨਾਂ ਦੇ ਉੱਤੇ ਗੱਲ ਰੱਖ ਦਿੱਤੀ, ਆਹ ਇਹਨਾਂ ਦਾ ਰਵੱਈਆ ਹੈ ਭਰਾਵਾ ਜੀ। ਬੱਬਰ ਸਾਹਿਬ, ਕਿਤੇ ਨਾ ਕਿਤੇ ਜ਼ਰੂਰ ਜੋ ਤੁਸੀਂ ਸਾਰਾ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ SGPC ਦਿੱਲੀ ਗੁਰਦੁਆਰਾ ਕਮੇਟੀ ਅਤੇ ਸਾਰੀਆਂ ਜਿਹੜੀਆਂ ਸਿਰਮੌਰ ਜਥੇਬੰਦੀਆਂ ਨੇ ਸਿੱਖਾਂ ਦੀਆਂ, ਉਹਨਾਂ ਦਾ ਵਰਤਾਰਾ ਦੱਸ ਰਹੇ ਹੋ, ਅਤੇ ਇਹ ਜ਼ਰੂਰ ਇੱਕ ਨਿਰਾਸ਼ਾ ਵਾਲੀ ਗੱਲ ਹੈਗੀ ਹੈ। ਇਕੱਲੀ ਸਿੱਖ ਲੀਡਰਸ਼ਿਪ ਦੀ ਤੁਸੀਂ ਗੱਲ ਕਰਦੇ ਹੋ, ਪਰ ਮੈਂ ਅੱਗੇ ਜਾ ਕੇ ਸਮਝਦਾ ਵੀ ਸਿੱਖ ਕੌਮ ਵੀ ਇਸ ਮਾਮਲੇ ਨੂੰ ਲੈ ਕੇ ਸੁੱਤੀ ਹੋਈ ਹੀ ਜਾਪਦੀ ਹੈ, ਕਿ ਜਿਵੇਂ ਕੋਈ ਆਪਣੇ ਆਪ ਹੀ ਸਾਰਾ ਕੁਝ ਹੋ ਜਾਣਾ ਘਰ ਬੈਠ ਕੇ ਗੱਲਾਂ ਕਰਨ ਦੇ ਨਾਲ। ਸੋ ਬੱਬਰ ਸਾਹਿਬ, ਅਸੀਂ ਉਮੀਦ ਹੀ ਕਰ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਇਕਮੁੱਠ ਹੋਵੇ, ਆਪਣੇ ਆਪ ਨੂੰ ਜਾਗਰੂਕ ਕਰੇ ਅਤੇ ਵਿਚਾਰੇ ਕਿ ਅਸੀਂ ਕਿਵੇਂ ਇਸ ਵੱਲ ਨੂੰ ਪੇਸ਼ਕਦਮੀ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਗਿਆਨ ਗੋਦੜੀ ਹੈਗਾ ਉਹਨੂੰ ਰੀਅਸਟੈਬਲਿਸ਼ ਕਰ ਸਕਦੇ ਹਾਂ। ਸੋ ਬੱਬਰ ਸਾਹਿਬ, ਜੇ ਅਗਲੇ ਇਸ਼ੂ ਦੇ ਵੱਲ ਚੱਲੀਏ, ਭਾਰਤ ਦੇ ਵਿੱਚੋਂ ਜਿੱਦਾਂ ਦੀਆਂ ਖਬਰਾਂ ਆ ਰਹੀਆਂ ਨੇ, ਹਿੰਦੂਤਵਾਦ ਦਾ ਜਿਹੜਾ ਹੈਗਾ ਉਹ ਰਾਈਜ਼ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਜਦੋਂ ਦਾ ਮੋਦੀ ਸਰਕਾਰ ਬਣੀ ਹੈ ਅਸੀਂ ਉਦੋਂ ਦਾ ਇਸ ਇਹਨਾਂ ਵੱਖ ਵੱਖ ਪਹਿਲੂਆਂ ਤੋਂ ਵੱਖ ਵੱਖ ਖਬਰਾਂ ਦੇ ਹਵਾਲੇ ਦੇ ਨਾਲ ਇਸ ਇਸ਼ੂ ਨੂੰ ਡਿਸਕਸ ਕਰਦੇ ਰਹੇ ਹਾਂ। ਸੋ ਓਵਰਆਲ ਹੁਣ ਕੀ ਮਾਹੌਲ ਬਣਿਆ ਹੋਇਆ, ਜਿਵੇਂ ਫਰੀਡਮ ਆਫ ਐਕਸਪ੍ਰੈਸ਼ਨ ਅਤੇ ਅੰਮ੍ਰਿਤਾ ਸੈਨ ਦੀ ਡਾਕੂਮੈਂਟਰੀ ਅਤੇ ਬੈਨ ਲਾਉਣ ਦੀ ਗੱਲ ਸੈਂਸਰ ਬੋਰਡ ਵੱਲੋਂ ਸਾਹਮਣੇ ਆਈ ਹੈ, ਜਾਂ ਅਸੀਂ ਜਦੋਂ UP ਦੇ ਵਿੱਚ ਯੋਗੀ ਆਦਿੱਤ ਨਾਥ ਦੇ ਬਜਟ ਦੀ ਗੱਲ ਕਰਦੇ ਹਾਂ, ਉਹਨਾਂ ਨੇ ਹਿੰਦੂਤਵਾ ਦੀਆਂ ਜਿਹੜੀਆਂ ਹਿੰਦੂ ਧਰਮ ਦੇ ਨਾਲ ਰਿਲੇਟਡ ਸਾਈਟਸ ਨੇ ਉਹਨਾਂ ਨੂੰ ਹੈਰੀਟੇਜ ਸਟੇਟਸ ਦੇ ਵਜੋਂ ਬਜਟ ਦੇ ਵਿੱਚ ਰੱਖਿਆ ਹੈਗਾ ਅਤੇ ਤਾਜ ਮਹਿਲ ਨੂੰ ਬਾਹਰ ਕੱਢਿਆ। ਸੋ ਕੀ ਸਿਚੁਏਸ਼ਨ ਕੀ ਬਣੀ ਹੋਈ ਹੈ ਓਵਰਆਲ ਇਹ ਸਾਰੇ ਮਾਹੌਲ ਨੂੰ ਦੇਖਦਿਆਂ, ਖਾਸ ਤੌਰ 'ਤੇ ਜਦੋਂ ਅਸੀਂ UP ਦੇ ਵਿੱਚ ਗੱਲ ਕਰਦੇ ਹਾਂ, ਅਯੋਧਿਆ ਦੀ ਰਾਮ ਮੰਦਰ ਦੇ ਵਿੱਚ ਜਿਹੜੀ ਗਤੀਵਿਧੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ, ਉੱਥੇ ਪੱਥਰ ਜਾ ਰਹੇ ਨੇ ਅਤੇ ਉਹ ਬਣਾਉਣ ਦੀ ਜਿਹੜੀ ਕਵਾਇਦ ਵੀ ਸ਼ੁਰੂ ਹੋ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ? ਅਮਰਵੀਰ, ਹਾਲਾਤ ਤੇ ਬਹੁਤੇ ਚੰਗੇ ਨਹੀਂ, ਹਾਲਾਤ ਜਿਹੜੇ ਨੇ ਤਨਾਵ ਵਾਲੇ ਨੇ, ਔਰ ਜਿਹੜੇ ਮਾਇਨੋਰਟੀ ਦੇ ਲੋਕ ਨੇ ਉਹ ਖਾਸ ਕਰ ਮੁਸਲਮਾਨ ਤੇ ਬਹੁਤ ਹੀ ਡਰੇ ਹੋਏ ਨੇ, ਕਿਉਂਕਿ ਮੁਸਲਮਾਨਾਂ ਦੀ ਤੇ ਥਾਂ ਥਾਂ ਦੇਸ਼ ਭਰ ਦੇ ਵਿੱਚ ਪਿਟਾਈ ਕਰ ਰਹੇ ਨੇ ਇਹ ਗਊ ਰਕਸ਼ਕ, ਇਹ ਜਿਹੜੇ ਤਥਾ ਕਥਿਤ ਗਊ ਰਕਸ਼ਕ ਨੇ, ਇਹ ਥਾਂ ਥਾਂ ਟ੍ਰੇਨਾਂ ਵਿੱਚ, ਬੱਸਾਂ ਵਿੱਚ, ਸੜਕਾਂ ਤੇ, ਔਰ ਤੁਸੀਂ ਜਿੱਥੇ ਜਿੱਥੇ ਦੇਖੋ ਰੋਜ਼ਾਨਾ ਇਹ ਖਬਰਾਂ ਆ ਰਹੀਆਂ ਨੇ, ਮੁਸਲਮਾਨਾਂ ਨੂੰ ਮਾਰ ਰਹੇ ਨੇ, ਮੁਸਲਮਾਨਾਂ ਨੂੰ ਬੁਰੀ ਤਰ੍ਹਾਂ ਮਾਰ ਰਹੇ ਨੇ, ਔਰ ਇਹ ਸਾਰੇ ਗੋ ਰਕਸ਼ਕ ਦੇ ਨਾਂ ਦੇ ਉੱਤੇ ਇਹ ਇੱਕ ਮੁਸਲ ਬੰਦਾ ਜਾ ਰਿਹਾ ਟੈਰਰ ਦਾ ਔਰ ਡਰ ਦਾ, ਇੱਕ ਤੇ ਇਹ, ਦੂਸਰੀ ਤਰਫ ਬੜੇ ਗਰਮ ਗਰਮ ਤੇ ਬੜੇ ਵੱਡੇ ਵੱਡੇ ਬਿਆਨ ਆ ਰਹੇ ਨੇ ਸੰਘ ਪਰਿਵਾਰ ਨਾਲ ਜੁੜੀਆਂ ਹੋਈਆਂ ਸਾਰੀਆਂ ਜਥੇਬੰਦੀਆਂ ਵੱਲੋਂ ਜੀ। ਕਦੀ ਕੋਈ ਰਾਮ ਲਾਲ ਬੋਲਦਾ, ਕਦੀ ਕੋਈ ਸ਼ਾਮ ਲਾਲ ਬੋਲਦਾ, ਕਦੀ ਕ੍ਰਿਸ਼ਨਾ ਬੋਲਦਾ, ਕਦੀ ਕੋਈ ਵਰਮਾ ਬੋਲਦਾ, ਇਹ ਲਗਾਤਾਰ ਸਟੇਟਮੈਂਟ ਇੱਕ ਦਿਨ ਦੇ ਬਾਅਦ ਲਗਾਤਾਰ ਸਟੇਟਮੈਂਟਾਂ ਆ ਰਹੀਆਂ ਨੇ ਦਿਨ ਬਾਈ ਦਿਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰਾਮ ਮੰਦਰ ਦੇ ਮਾਮਲੇ ਦੇ ਉੱਤੇ ਉਹਨਾਂ ਦਾ ਇੱਥੇ ਹੈ ਆ ਰਹੀਆਂ ਨੇ ਕਿ ਜੇ ਤੁਸੀਂ ਮੰਦਰ ਨਾ ਬਣਾਉਣ ਦਿੱਤਾ ਜਾਂ ਰੁਕਾਵਟ ਮੰਦਰ ਦੇ ਵਿੱਚ ਪਾਈ ਤੇ ਅਸੀਂ ਤੁਹਾਨੂੰ ਹੱਜ ਨਹੀਂ ਕਰਨ ਦੇਣਾ, ਇੱਦਾਂ ਦੇ ਵੱਡੇ ਵੱਡੇ ਇਹ ਜੁਮਲੇ ਜਿਹੜੇ ਨੇ ਉਹ ਸੰਘ ਪਰਿਵਾਰ ਵੱਲੋਂ ਆ ਰਹੇ ਨੇ, ਉਹ ਦਹਿਸ਼ਤ ਦਾ ਮਾਹੌਲ ਬਣ ਗਿਆ। ਔਰ ਇਸਦੇ ਨਾਲ ਰਾਮ ਮੰਦਰ ਦੇ ਮਾਮਲੇ ਤੇ ਜਿਹੜੀ ਤਿਆਰੀ ਹੋ ਰਹੀ ਹੈ ਉਹ ਤਿਆਰੀ ਕਈ ਥਾਵਾਂ ਤੇ ਹੋ ਰਹੀ ਹੈ,
ਪਰ ਹੁਣ ਉਹ ਜਿਹੜੀ ਤਿਆਰੀ ਹੈ ਜਿਹੜੇ ਇਹਨਾਂ ਨੇ ਪੱਥਰ ਬਣਾਏ ਹੈ, ਪਿੱਲਰ ਬਣਾਏ ਹੈ ਵੱਡੇ ਵੱਡੇ ਜਿਹੜੇ ਇਹਨਾਂ ਨੇ ਉੱਥੇ ਜੋੜਨੇ ਨੇ, ਉਹ ਸਾਰਾ ਸਮਾਨ ਜਿਹੜਾ ਉਹ ਟਰੱਕਾਂ ਤੇ ਭਰ ਭਰ ਕੇ ਜਾ ਰਿਹਾ ਅਯੁੱਧਿਆ ਦੇ ਵਿੱਚ। ਅਯੁੱਧਿਆ ਦੇ ਬਿਲਕੁਲ ਨਜ਼ਦੀਕ, ਮੰਦਿਰ ਦੇ ਬਿਲਕੁਲ ਨਜ਼ਦੀਕ ਇਹ ਸਮਾਨ ਇਕੱਠਾ ਕਰ ਰਹੇ ਸੀ ਉਸਦਾ। ਜਦਕਿ ਇਹ ਮਾਮਲਾ ਜਿਹੜਾ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ, ਜਦਕਿ ਇਹ ਮਾਮਲਾ ਹਾਲੇ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ। ਤੁਸੀਂ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਅਸੀਂ ਕਿਸੇ ਕੋਰਟ ਨੂੰ ਨਹੀਂ ਮੰਨਦੇ, ਅਸੀਂ ਤੇ ਆਪਣਾ ਸਮਾਨ ਇਕੱਠਾ ਕਰ ਰਹੇ ਹਾਂ, ਆਪਾਂ ਬਣਾਉਣਾ ਇਹ ਜੀ। ਦਹਿਸ਼ਤ ਦਾ ਮਾਹੌਲ ਬਣਦਾ ਜਾ ਰਿਹਾ। ਦੂਸਰੀ ਤਰਫ ਇਸਦੇ ਨਾਲ ਹੀ ਸਾਡੇ ਸਿੱਖ ਭਰਾਵਾਂ ਦਾ ਹਾਲ ਦੇਖ ਲਓ, ਸਾਡੀ ਲੀਡਰਸ਼ਿਪ ਦਾ ਹਾਲ ਦੇਖ ਲਓ, ਸਾਡੀ ਸਮੁੱਚੀ ਕੌਮ ਦੀ ਸਿੱਖ ਲੀਡਰਸ਼ਿਪ। ਮੈਂ ਕਿਸੇ ਇੱਕ ਬੰਦੇ ਦਾ ਨਾਂ ਨਹੀਂ ਲੈਂਦਾ, ਮੈਂ ਸਮੁੱਚੀ ਲੀਡਰਸ਼ਿਪ ਦੀ ਗੱਲ ਕਰਨਾ। ਔਰ ਮੈਂ ਕਹਿੰਦਾ ਅਸੀਂ ਚੁੱਪ ਡਰੇ ਹੋਏ ਘਰਾਂ ਚ ਬੈਠੇ ਜੀ, ਅਸੀਂ ਨਹੀਂ ਕਹਿ ਰਹੇ ਕਿ ਤੁਸੀਂ ਜਾ ਕੇ ਤੁਸੀਂ ਯੁੱਧ ਲੜੋ, ਪਰ ਤੁਸੀਂ ਯਾਰ ਘੱਟ ਤੋਂ ਘੱਟ ਆਵਾਜ਼ ਤੇ ਬੁਲੰਦ ਕਰੋ। ਉਹਨਾਂ ਕੋਲ ਤੇ ਰਾਮ ਮੰਦਿਰ ਵਾਸਤੇ 550 ਪੁਰਾਣੀ ਉਹਨਾਂ ਨੇ ਮਸਜਿਦ ਜਬਰਨ ਤੋੜ ਦਿੱਤੀ ਜੀ, ਔਰ ਕਿਹਾ ਕਿ ਸਾਡਾ ਵਿਸ਼ਵਾਸ ਹੈ, ਸਾਡਾ ਵਿਸ਼ਵਾਸ ਹੈ ਇਸ ਮਸਜਿਦ ਦੇ ਪਹਿਲਾਂ ਸਾਡਾ ਇੱਥੇ ਕਦੀ ਮੰਦਿਰ ਹੁੰਦਾ ਸੀ 550 ਪਹਿਲਾਂ। ਸਾਡੇ ਤੇ ਬਾਬਾ ਜੀ ਦਾ ਗੁਰਦੁਆਰਾ ਬਈ, ਉੱਥੇ ਤੇ ਨਾਨਕ ਵਾੜਾ ਹੈ, ਉੱਥੇ ਤੇ ਗੰਗਾ ਦੇ ਕਿਨਾਰੇ ਸਾਡਾ ਸਥਾਨ ਹੈ ਜੀ, ਸੈਕਰ ਥਾਂ ਸੀਗੀ ਸਾਡੀ। ਉਸ ਗੁਰਦੁਆਰੇ ਦੇ ਚਾਰ ਚੁਫੇਰੇ ਕੱਚੇ ਘਾਟ ਸੀਗੇ, ਸਾਰੀ ਜ਼ਮੀਨ ਹੀ ਜ਼ਮੀਨ ਸੀ ਜਾਂ ਗੰਗਾ ਪੈਂਦੀ ਸੀਗੀ, ਨਾਲ ਇੱਕ ਨਾਨਕ ਬਾੜਾ ਸੀਗਾ। ਉਹ ਨਾਨਕ ਬਾੜਾ ਤੁਸੀਂ ਸਾਰਾ ਇਨਕਰੋਚ ਕਰ ਲਿਆ, ਉਹ ਨਾਨਕ ਬਾੜਾ ਦੇ ਵਿੱਚ ਤੁਸੀਂ ਬਸਤੀ ਬਣਾ ਦਿੱਤੀ। ਸਾਡੇ ਬੰਦੇ ਬੋਲਦੇ ਹੀ ਨਹੀਂ, ਇੱਕ ਤਰਫ ਉਹਨਾਂ ਨੂੰ ਦੇਖ ਲਓ, ਹਿੰਦੂ ਲੀਡਰਾਂ ਨੂੰ ਦੇਖ ਲਓ, ਸੰਘ ਪਰਿਵਾਰ ਨੂੰ ਦੇਖ ਲਓ ਕਿ ਕਿਤਨੀ ਜੁਰਤ ਦੇ ਨਾਲ ਉਹ ਕਹਿ ਰਹੇ ਨੇ ਕਿ ਅਸੀਂ ਮੰਦਰ ਉੱਥੇ ਹੀ ਬਣਾਵਾਂਗੇ, ਸੌਗੰਧ ਰਾਮ ਕੀ ਖਾਤੇ ਹੈ, ਮੰਦਰ ਵਹੀ ਬਣਾਏਗੇ। ਸੁਪਰੀਮ ਕੋਰਟ ਵਿੱਚ ਮਾਮਲਾ ਹੈ। ਇਹ ਹਾਲਾਤ ਜਿਹੜੇ ਨੇ ਯੂਪੀ ਦੇ ਹੀ ਨਹੀਂ ਅਮਰਵੀਰ ਜੀ, ਦੇਸ਼ ਦੇ ਅਲੱਗ ਅਲੱਗ ਹਿੱਸਿਆਂ ਵਿੱਚ, ਮੱਧ ਪ੍ਰਦੇਸ਼ ਚ, ਰਾਜਸਥਾਨ ਵਿੱਚ, ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਤੁਸੀਂ ਜਿੱਥੇ ਵੀ ਨਜ਼ਰ ਮਾਰੋ ਤੁਹਾਨੂੰ ਦਿਖ ਰਿਹਾ ਕਿ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ। ਔਰ ਯੋਗੀ ਦੇ ਸਟੇਟਮੈਂਟ, ਯੋਗੀ ਦੀ ਭਾਸ਼ਾ, ਯੋਗੀ ਦੀ ਬੋਡੀ ਲੈਂਗੁਏਜ ਜਿਹੜੀ ਹੈ, ਉਹ ਵੀ ਇਸ ਤਰ੍ਹਾਂ ਦੀ ਹੈ ਜਿੱਦਾਂ ਡਿਕਟੇਟ ਕਰ ਰਹੇ ਨੇ, ਜਿਸ ਤਰ੍ਹਾਂ ਰਾਜਾ ਇੱਕ ਸਟੇਟ ਦੇ ਵਿੱਚ ਹੁਕਮ ਜਾਰੀ ਕਰਦਾ। ਇਹ ਹੁਕਮ ਜਾਰੀ ਕਰਨ ਵਾਲਾ ਇੱਕ ਮਾਹੌਲ ਬਣ ਗਿਆ। ਡੈਮੋਕ੍ਰੇਸੀ ਵਾਲੀ ਗੱਲ ਤੇ ਮੁੱਕੀ ਗਈ ਹੈ ਇੱਥੇ। ਹਾਂਜੀ ਜੀ ਬੱਬਰ ਸਾਹਿਬ, ਬਿਲਕੁਲ ਤੁਸੀਂ ਠੀਕ ਕਿਹਾ ਕਿ ਜਦੋਂ ਅਸੀਂ ਦੇਖਦੇ ਹਾਂ ਹਿੰਦੂ ਲੀਡਰਸ਼ਿਪ ਵੱਲੋਂ ਇਹੀ ਗੱਲ ਕਹੀ ਜਾਂਦੀ ਹੈ ਵੀ ਮੰਦਰ ਅਸੀਂ ਉੱਥੇ ਉਸੇ ਥਾਂ ਤੇ ਬਣਾਵਾਂਗੇ, ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਇਤਿਹਾਸਕ ਸਥਾਨ ਗੁਰਦੁਆਰਾ ਗਿਆਨ ਗੋਦੜੀ ਦੀ ਗੱਲ ਆਉਂਦੀ ਹੈ, ਤਾਂ ਜਦੋਂ ਸਾਡੇ ਵੱਲੋਂ ਕੋਈ ਗੱਲ ਹੁੰਦੀ ਹੈ ਸਿੱਖ ਕੌਮ ਵੱਲੋਂ, ਤਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ 10 ਮੀਲ ਉੱਧਰ ਜਾ ਕੇ ਜਾਂ ਉੱਧਰ ਕਿਤੇ ਹੋਰ ਸਾਈਟ ਤੇ ਜਾ ਕੇ ਗੁਰਦੁਆਰਾ ਬਣਾ ਲਓ, ਤੁਹਾਨੂੰ ਇੱਦਾਂ ਕਰ ਦਿੰਦੇ ਹਾਂ, ਤੁਹਾਨੂੰ ਉੱਦਾਂ ਕਰ ਦਿੰਦੇ ਹਾਂ। ਸੋ ਓਵਰਆਲ ਜਿਹੜਾ ਇਹਦੇ 'ਚ ਸਿੱਖ ਰਿਸਪੋਂਸ ਹੈਗਾ, ਫਿਰ ਮੈਂ ਵਾਪਸ ਉੱਥੇ ਹੀ ਆਵਾਂ ਵੀ ਐਜ਼ ਐਨ ਇੰਡੀਵਿਜੁਅਲ ਜਿਹੜੇ ਸਿੱਖ ਵੱਸਦੇ ਨੇ ਉਹ ਕੀ ਕਰ ਸਕਦੇ ਆ ਇਸ ਸਾਰੇ ਇਸ਼ੂ ਦੇ ਵਿੱਚ, ਜੋ ਹਿੰਦੂਤਵਾ ਦਾ ਵੀ ਰਾਈਜ਼ ਹੈਗਾ ਉੱਥੇ ਹੋ ਰਿਹਾ, ਅਤੇ ਖਾਸ ਤੌਰ 'ਤੇ ਜਦੋਂ ਅਸੀਂ ਦੇਖਦੇ ਹਾਂ ਵੀ ਡਾਇਰੈਕਟ ਅਟੈਕ ਦੇ ਨਾਲ ਨਾਲ ਜਿਹੜਾ ਇਨਡਾਇਰੈਕਟਲੀ ਸਾਡੇ ਇੰਸਟੀਟਿਊਸ਼ਨਸ ਹੈਗੇ ਆ ਜਾਂ ਉੱਥੋਂ ਦੀ ਜਿਹੜੀ ਪੜ੍ਹਾਈ ਦੀ ਸਾਰੀ ਪ੍ਰਣਾਲੀ ਹੈਗੀ ਹੈ ਉਹਨੂੰ ਚੇਂਜ ਕਰਨ ਦੀ ਇੱਕ ਨੀਤੀ ਦੇ ਤਹਿਤ ਕੰਮ ਕੀਤਾ ਜਾ ਰਿਹਾ, ਇਹਨੂੰ ਡੀਲ ਕਰਨ ਦੇ ਲਈ ਐਜ਼ ਐਨ ਇੰਡੀਵਿਜੁਅਲ ਸਿੱਖ ਕੀ ਕਰ ਸਕਦਾ ਹੈ? ਦੇਖੋ ਅਮਰਵੀਰ ਜੀ, ਤੁਸੀਂ ਬਹੁਤ ਉਦਾਸੀ ਵਾਲੀ ਵੀ ਗੱਲ ਕੀਤੀ ਹੈ ਕਿ ਇੱਕ ਇੰਡੀਵਿਜੁਅਲ ਸਿੱਖ ਇਸ ਹਾਲਾਤ ਦੇ ਵਿੱਚ ਕਿੱਦਾਂ ਗੱਲ ਕਰੇ। ਮੈਂ ਤੁਹਾਨੂੰ ਦੱਸਾਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬੜਾ ਵੱਡਾ ਇੰਸਟੀਟਿਊਸ਼ਨ ਹੈ, ਉਸ ਬਹੁਤ ਵੱਡੇ ਇੰਸਟੀਟਿਊਸ਼ਨ ਦੀ ਇੱਕ ਵੱਡੀ ਸੀਟ ਦੇ ਉੱਤੇ ਇੱਕ ਬੀਜੇਪੀ ਦਾ ਬੰਦਾ ਬੈਠਾ ਹੋਇਆ, ਇੱਕ ਆਰਐਸਐਸ ਦਾ ਬੰਦਾ ਬੈਠਾ ਹੋਇਆ, ਜਿਹੜਾ ਦਿੱਲੀ ਗੁਰਦੁਆਰਾ ਕਮੇਟੀ ਦੀ ਮੇਜਰ ਸੀਟ ਤੇ ਬੈਠਾ, ਜਨਰਲ ਸੈਕਟਰੀ ਹੈ। ਤੁਸੀਂ ਅੰਦਾਜ਼ਾ ਲਗਾਓ ਉੱਥੇ ਹੀ ਬੈਠ ਕੇ ਉਹ ਸੰਘ ਪਰਿਵਾਰ ਦੇ ਹੱਕ ਵਿੱਚ ਪ੍ਰੈਸ ਕਾਨਫਰੰਸਾਂ ਕਰਦੇ ਨੇ, ਗੁਰਦੁਆਰਾ ਰਕਾਬ ਹੈ। ਤੁਸੀਂ ਦੱਸੋ ਉੱਥੇ ਹੀ ਬੈਠ ਕੇ ਉਹ ਉਹਨਾਂ ਦੇ ਸਪੋਕਸਮੈਨ ਨੇ, ਉਹਨਾਂ ਦੀ ਕੀ ਹਜ਼ੂਰੀ ਕਰਦੇ ਨੇ? ਜਦ ਸੰਘ ਪਰਿਵਾਰ ਦੇ ਬੰਦੇ ਜਿਹੜੇ ਨੇ ਗੁਰੂ
ਘਰਾਂ ਦੀਆਂ ਮੈਨੇਜਮੈਂਟ ਕਮੇਟੀਆਂ ਦੇ ਵਿੱਚ ਇਤਨੀਆਂ ਵੱਡੀਆਂ ਪੋਸਟਾਂ ਤੇ ਕਾਬਜ਼ ਹੋ ਗਏ ਨੇ ਤੇ ਤੁਸੀਂ ਅੰਦਾਜ਼ਾ ਲਗਾ ਲਓ ਹਾਲਾਤ ਕਿੰਨੇ ਚਿੰਤਾਜਨਕ ਹੈ। ਮੈਂ ਤੇ ਸਿਰਫ ਇਤਨੀ ਗੱਲ ਤੁਹਾਨੂੰ ਕਹਾਂਗਾ ਕਿ ਸਿੱਖ ਸ਼ਰਧਾਲੂਆਂ ਨੂੰ, ਸਿੱਖ ਕੌਮ ਨੂੰ, ਐਜ ਏ ਕੌਮ ਸਿੱਖ ਕੌਮ ਨੂੰ ਬੜੀ ਜ਼ੁਰਤ ਨਾਲ ਸਿੱਖ ਲੀਡਰਾਂ ਦਾ ਵਿਰੋਧ ਕਰਨਾ ਚਾਹੀਦਾ ਹੈ, ਸਿੱਖ ਲੀਡਰਾਂ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ ਹੈ ਜੀ, ਸਿੱਖ ਲੀਡਰਾਂ ਨੂੰ ਮਜਬੂਰ ਕਰ ਦੇਣਾ ਚਾਹੀਦਾ। ਉਹ ਜਿੱਥੇ ਕਿੱਥੇ ਬੈਠੇ ਨੇ ਇਹਨਾਂ ਨੂੰ ਵਟਸਐਪ ਕਰਨ, ਐਸ ਐਮ ਐਸ ਕਰਨ, ਇਹਨਾਂ ਨੂੰ ਮੇਲਾਂ ਕਰਨ, ਇਹਨਾਂ ਨੂੰ ਟੈਲੀਫੋਨ ਕਰਨ, ਜਦ ਇਹ ਵਿਦੇਸ਼ਾਂ ਚ ਆਉਣ, ਇੱਧਰ ਕੰਟਰੀਆਂ ਦੇ ਵਿੱਚ ਆ ਕੇ ਲੋਕਾਂ ਦੇ ਵਿੱਚ ਵਿਚਰਨ, ਉੱਥੇ ਇਹਨਾਂ ਦਾ ਵਿਰੋਧ ਕਰੋ, ਚਾਹੇ ਉਹ ਕੋਈ ਸੰਤ ਸਮਾਜ ਵਾਲੇ ਹੋਣ, ਚਾਹੇ ਰਾਗੀ ਦਾਦੀ ਕਿਰਤਨੀ ਹੋਣ, ਇਹ ਸਾਰੇ ਚੁੱਪ ਬੈਠੇ ਨੇ। ਤੁਸੀਂ ਦੇਖੋ ਪ੍ਰਚਾਰਕਾਂ ਦੀ ਜ਼ੁਬਾਨ ਤੇ ਗੁਰਦੁਆਰਾ ਗਿਆਨ ਗੋਦਰੀ ਸਾਹਿਬ ਨਹੀਂ ਹੈ, ਸਾਡੇ ਢਾਡੀਆਂ ਦੀ ਜ਼ੁਬਾਨ ਤੇ ਨਹੀਂ ਹੈ, ਸਾਡੇ ਕਥਾ ਵਾਚਕਾਂ ਦੀ ਜ਼ੁਬਾਨ ਤੇ ਨਹੀਂ ਹੈ, ਇਹ ਆਪਣੇ ਆਪ ਸਭ ਕੁਛ ਨਹੀਂ ਹੋ ਰਿਹਾ। ਇਹ ਵੈਲ ਪਲੈਨ, ਵੈਲ ਆਰਗਨਾਈਜ ਇਹ ਸਟ੍ਰੈਟਜੀ ਹੈ ਬਾਈ ਸੰਘ ਪਰਿਵਾਰ, ਔਰ ਸੰਘ ਪਰਿਵਾਰ ਦੀ ਯਾਰੀ ਹੈ ਬਾਦਲ ਪਰਿਵਾਰ ਨਾਲ, ਔਰ ਬਾਦਲ ਪਰਿਵਾਰ ਦੇ ਕੰਟਰੋਲ ਵਿੱਚ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿਸ਼ਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ। ਇਸ ਕਰਕੇ ਜਦ ਪਾਠਕ ਪਰਿਵਾਰ ਚਾਹੇਗਾ ਤੇ ਦਿੱਲੀ ਗੁਰਦੁਆਰਾ ਕਮੇਟੀ ਵੀ ਹਰਕਤ ਵਿੱਚ ਆਏਗੀ, ਔਰ ਸ਼੍ਰੋਮਣੀ ਕਮੇਟੀ ਵੀ ਆਏਗੀ, ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਵੀ ਸੜਕਾਂ ਤੇ ਨਿਕਲ ਆਉਣਗੇ। ਜਦ ਤੱਕ ਉਹ ਨਹੀਂ ਚਾਹੁਣਗੇ ਤੇ ਭਰਾਵਾ ਗੱਲ ਬਣਨੀ ਨਹੀਂ, ਕਿਉਂਕਿ ਮੁੱਠੀ ਦੇ ਵਿੱਚ ਸਾਰਾ ਪੰਥ ਉਹਨਾਂ ਨੇ ਆਪਣੀ ਮੁੱਠੀ ਚ ਕੀਤਾ ਹੋ ਰਿਹਾ, ਔਰ ਸਿੱਖ ਪਰਿਵਾਰ ਉਹਨਾਂ ਦੇ ਨਾਲ ਖੜਾ। ਇਸ ਕਰਕੇ ਸਿੱਖ ਆਮ ਸਿੱਖਾਂ ਨੂੰ ਚਾਹੀਦਾ ਉਹ ਇਹਨਾਂ ਤੇ ਪ੍ਰੈਸ਼ਰ ਬਣਾਉਣ, ਇਹਨਾਂ ਤੇ ਦਬਾਅ ਬਣਾਉਣ, ਤਾਂ ਕਿ ਬਾਬਾ ਜੀ ਦਾ ਗੁਰਦੁਆਰਾ ਸਿੱਖ ਕੌਮ ਦੇ ਹਵਾਲੇ ਆ ਜਾਏ। ਹਾਂਜੀ ਜੀ ਬਾਬਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਰੇ ਇਸ਼ੂ ਦੇ ਉੱਪਰ ਆਪਣਾ ਸਮਾਂ ਕੱਢ ਕੇ ਆਪਣੇ ਵਿਚਾਰਾਂ ਦੀ ਜਿਹੜੀ ਸਾਂਝ ਹੈ ਉਹ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਦੇ ਨਾਲ ਪਾਈ ਹੈ। ਅੱਜ ਦੇ ਸ਼ੋਅ ਦੇ ਵਿੱਚ ਤੁਹਾਡੇ ਕੋਲੋਂ ਅਸੀਂ ਇੱਥੇ ਹੀ ਇਜਾਜ਼ਤ ਚਾਹਾਂਗੇ ਬੱਬਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਇਹ ਸਨ ਸਰਦਾਰ ਗੁਰਚਰਨ ਸਿੰਘ ਬੱਬਰ, ਜਿਹੜੇ ਕਿ ਪੱਤਰਕਾਰ ਹੈਗੇ ਨੇ ਦਿੱਲੀ ਤੋਂ। ਉਹਨਾਂ ਨੇ ਗੁਰਦੁਆਰਾ ਗਿਆਨ ਗੋਦੜੀ ਦੇ ਹਵਾਲੇ ਦੇ ਨਾਲ ਤੇ ਜੋ ਐਡਮਿਨਿਸਟ੍ਰੇਸ਼ਨ ਦਾ ਵਰਤਾਰਾ ਹੈਗਾ, ਰਵੱਈਆ ਹੈਗਾ ਭਾਰਤ ਸਰਕਾਰ ਦਾ ਤੇ ਸਾਡੀ ਆਪਣਾ ਸਿੱਖ ਕੌਮ ਦਾ, ਸਿੱਖ ਲੀਡਰਸ਼ਿਪ ਦਾ, ਉਸ ਬਾਰੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਕਰਦੇ ਹਾਂ ਇਹਦੇ ਵਿੱਚੋਂ ਤੁਹਾਨੂੰ ਜ਼ਰੂਰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਅੱਜ ਦਾ ਜਿਹੜਾ ਸ਼ੋਅ ਦਾ ਸਾਡਾ ਸਮਾਂ ਹੈਗਾ ਉਹ ਸਮਾਪਤੀ ਦੇ ਵੱਲ ਜਾ ਰਿਹਾ ਤੇ ਜਾਂਦੇ ਜਾਂਦੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਵੀ ਬੇਨਤੀ ਕਰਦਿਆਂ ਕਿ TV84 ਨੂੰ ਅੱਗੇ ਵਧਾਉਣ ਦੇ ਲਈ, ਚੱਲਦਾ ਰੱਖਣ ਦੇ ਲਈ ਸਾਨੂੰ ਤੁਹਾਡੀ ਸਹਾਇਤਾ ਦੀ ਲੋੜ ਹੈਗੀ ਹੈ। TV84 ਨੂੰ ਡੋਨੇਟ ਕਰਨ ਦੇ ਲਈ ਤੁਸੀਂ ਸਾਡੀ ਵੈਬਸਾਈਟ www.tv84.tv ਤੇ ਜਾ ਕੇ ਸਾਨੂੰ ਡੋਨੇਟ ਕਰ ਸਕਦੇ ਹੋ ਤੇ ਮੰਥਲੀ ਡੋਨੇਸ਼ਨਸ ਦੇ ਲਈ ਪਲੈਜ ਕਰ ਸਕਦੇ ਹੋ। ਜੇ ਚੈੱਕ ਰਾਹੀਂ ਡੋਨੇਟ ਕਰਨਾ ਚਾਹੁੰਦੇ ਹੋ ਤਾਂ ਸਾਡੀ TV84 ਦੇ ਨਾਮ ਦਾ ਚੈੱਕ ਬਣਾ ਕੇ 3601 37th Avenue ਲੌਂਗ ਆਈਲੈਂਡ ਸਿਟੀ ਨਿਊਯਾਰਕ 11101 ਇਸ ਐਡਰੈਸ ਤੇ ਤੁਸੀਂ ਭੇਜ ਸਕਦੇ ਹੋ। ਮੈਂ ਵੈਬਸਾਈਟ ਇੱਕ ਵਾਰ ਫਿਰ ਦੁਬਾਰਾ ਰਿਪੀਟ ਕਰਦਿਆਂ www.tv84.tv। ਵਿਊਅਰਸ, ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਦੁਬਾਰਾ ਫਿਰ ਅਗਲੇ ਹਫ਼ਤੇ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।